ਆਉਂਦੇ ਹੁੰਦੇ ਆ, ਜਿਹੜੇ ਯਾਦ ਵਿਹਲੇ ਹੁੰਦੇ ਆ, ਤੇ ਯਾ ਜਿਹੜੇ ਘਰੋਂ ਕੱਢੇ ਹੁੰਦੇ ਆ। ਤੇ ਹੁਣ ਥੁੱਕ ਕੇ ਚੱਕਦਾ ਕਿਉਂ ਹੈ? ਪੰਜਾਬ ਦੇ ਲੋਕਾਂ ਨੇ ਤੈਨੂੰ ਵਿਹਲਾ ਕਰਤਾ ਤੇ ਗਾਣਾ ਗਾ ਕੇ ਵਿਖਾ, ਸਾਨੂੰ ਵਿਹਲੇ ਕਹਿੰਦੇ ਸਾਨੂੰ। ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾਲੋਂ ਵੱਡਾ ਕੋਈ ਮੁੱਦਾ ਹੈ? ਇੱਥੇ ਜਾ ਕੇ ਪ੍ਰਗਾੜੀ ਧਰਨਾ। ਤੇ ਮੈਂ ਇਹਦੇ ਹੀ ਅਲਫਾਜ਼ ਨੂੰ ਯਾਦ ਕਰਾਉਣਾ ਚਾਹੁੰਦਾ। ਧਰਨਾ ਸੀ ਆਪ ਵਾਲਿਆਂ ਦਾ, ਭਗਵੰਤ ਮਾਨ ਦਾ ਸੀ ਸ਼ਾਇਦ, ਤੇ ਇਹਨੇ ਟਕਾ ਕੇ ਗੱਲ ਕੀਤੀ ਸੱਤਾ ਦੇ ਨਸ਼ੇ ਦੇ ਵਿੱਚ ਕਿ ਧਰਨੇ ਉਹ ਲਾਉਂਦੇ ਹੁੰਦੇ ਆ ਜਿਹੜੇ ਯਾਦ ਵਿਹਲੇ ਹੁੰਦੇ ਆ, ਤੇ ਯਾ ਜਿਹੜੇ ਘਰੋਂ ਕੱਢੇ ਹੁੰਦੇ। ਤੇ ਹੁਣ ਥੁੱਕ ਕੇ ਚੜਦਾ ਕਿਉਂ ਹੈ? ਹੁਣ ਥੁੱਕ ਕੇ ਚੜਦਾ ਕਿਉਂ ਹੈ? ਜਾਂ ਫਿਰ ਮਨ, ਜਾਂ ਫਿਰ ਮਨ ਕਿ ਪੰਜਾਬ ਦੇ ਲੋਕਾਂ ਨੇ ਤੈਨੂੰ ਵਿਹਲਾ ਕਰਤਾ ਤੇ ਗਾਣਾ ਗਾ ਕੇ ਵਿਖਾ, ਸਾਨੂੰ ਵਿਹਲੇ ਕਹਿੰਦੇ ਸਾਨੂੰ। ਤੇ ਜਾਂ ਮਨ ਬਈ ਜਿੰਨੇ ਟਕਸਾਲੀ ਆਗੂ ਨੇ ਉਹਨਾਂ ਤੈਨੂੰ ਘਰੋਂ ਕੱਢਤਾ, ਕਿਉਂਕਿ ਟਕਸਾਲੀ ਆਗੂਆਂ ਨੂੰ ਅਕਾਲੀ ਦਲ ਤੋਂ ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਪ੍ਰੋਬਲਮ ਹੈ ਜੀਜਾ ਸਾਲਾ ਕਰਮ ਕਾਂਡ ਦੇ ਨਾਲ, ਵੇਰਵਾ ਦੇ ਜੀਜਾ ਸਾਲਾ ਕਰਮ ਕਾਂਡ ਦਾ ਪ੍ਰੋਬਲਮ ਉਹਨਾਂ ਨੂੰ ਇਹ ਹੈ। ਤੇ ਜੇ ਤੈਨੂੰ ਧਰਨੇ ਹੀ ਲਾਉਣ ਦਾ ਸ਼ੌਕ ਹੈ ਔਰ ਤੂੰ ਆਪਦੇ ਆਪ ਨੂੰ ਪੰਥਕ ਆਗੂ ਕਹਿਣਾ, ਵੀ ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾਲੋਂ ਵੱਡਾ ਕੋਈ ਮੁੱਦਾ ਹੈ? ਤੇ ਇੱਥੇ ਜਾ ਕੇ ਬਰਗਾੜੀ ਧਰਨਾ, ਜਾਂ ਬੈਠ ਉੱਥੇ ਤੇ ਧਰਨਾ ਦੇ ਮੈਂ ਤੇਰੇ ਨਾਲ ਬੈਠੂ, ਚੱਲ ਸਾਂਝਾ ਹੋ ਗਿਆ, ਆ ਬੈਠ ਬਰਗਾੜੀ ਔਰ ਦੇ ਧਰਨਾ ਔਰ ਦੱਸ ਬਈ ਬੇਅਦਬੀ ਕਿਉਂ ਹੋਈ, ਔਰ ਦੱਸ ਵੀ ਐਸ ਐਮ ਐਸ ਜੀ ਫਿਲਮ ਰਿਲੀਜ਼ ਹੋਈ 100 ਕਰੋੜ ਰੁਪਏ ਕਮਾ ਗਈ ਤੇ ਡੇਰੇ ਸਾਹਿਬ ਨੂੰ ਮਾਫੀ ਕਿਵੇਂ ਮਿਲੀ? ਤੂੰ ਇੱਕ ਵਾਰ ਬੋਲਿਆ ਇਸ ਗੱਲ ਦੇ ਉੱਤੇ, ਤੂੰ ਇੱਕ ਵਾਰ ਜਵਾਬ ਦਿੱਤਾ ਇਸ ਗੱਲ ਦਾ? ਕਿਵੇਂ ਮਾਫੀ ਦਿੱਤੀ? ਕੌਣ ਜ਼ਿੰਮੇਵਾਰ ਸੀ? ਕਿਉਂਕਿ ਕਰਤਾ ਧਰਤਾ ਤੂੰ ਸੀ, ਕਿਉਂਕਿ ਅੱਜ ਕੌਮ ਦਾ ਗੱਦਾਰ ਖਵਾਉਣਾ। ਦੂਜੀ ਗੱਲ, ਜਦੋਂ ਕੋਈ ਮੁੱਦਾ ਮੁੱਕਦਾ ਤੁਸੀਂ 84 ਵੱਲ ਨੂੰ ਭੱਜਦੇ ਹਾਂ, ਸਭ ਦਾ ਦੁੱਖ ਹੈ 84, ਮੇਰਾ ਵੀ ਹੈ। ਤੇ ਮੈਨੂੰ ਐਂ ਦੱਸ, ਸਰਦਾਰ ਬਾਦਲ ਹਰ ਵਾਰ ਕਹਿੰਦਾ ਬੀਜੇਪੀ ਦੇ ਨਾਲ ਸਾਡਾ 9 ਮਾਸ ਦਾ ਰਿਸ਼ਤਾ, ਇੱਕ ਮੂੰਹ ਦੋ ਅੱਖਾਂ, ਅਸੀਂ ਅਨਕੰਡੀਸ਼ਨਲ ਸਪੋਰਟ ਦਿੰਦੇ ਹਾਂ, ਅਨਕੰਡੀਸ਼ਨਲ ਸਪੋਰਟ। ਤੇ ਫਿਰ ਕੰਡੀਸ਼ਨ ਕਿਉਂ ਨਾ ਰੱਖੀ? ਦੋ ਸਰਕਾਰਾਂ ਦੇ ਵਿੱਚ ਤੁਸੀਂ ਮੰਤਰੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ, 99 ਵਾਲੀ ਸਰਕਾਰ 'ਚ ਤੂੰ ਮੰਤਰੀ ਸੀ,
ਤੇ ਹੁਣ ਤੇਰੀ ਘਰ ਵਾਲੀ ਮੰਤਰੀ ਹੈ, ਤੁਸੀਂ ਕੰਡੀਸ਼ਨ ਕਿਉਂ ਨਾ ਰੱਖੀ ਉੱਥੇ ਵੀ ਭਾਈ 84 ਦੇ ਜਦੋਂ ਦੰਗਿਆਂ ਦੀ ਗੱਲ ਆਊਗੀ ਅਸੀਂ ਤੁਹਾਡੀ ਸਰਕਾਰ ਛੱਡਾਂਗੇ, ਨਹੀਂ ਤਾਂ ਤੁਸੀਂ 84 ਦਾ ਇਨਸਾਫ ਦਿਵਾਓ। ਅਤੇ ਇਹੀ ਨਵੰਬਰ ਦੇ ਮਹੀਨੇ ਸੀ ਸਰਦਾਰ ਸੁਖਬੀਰ ਸਿੰਘ ਬਾਦਲਾ, ਇਹੀ ਨਵੰਬਰ ਦੇ ਮਹੀਨੇ ਸੀ ਤੂੰ ਐਕਟਰਸਾਂ ਬੁਲਾਉਂਦਾ ਹੁੰਦਾ, ਉਹ ਤੈਨੂੰ 84 ਯਾਦ ਨਾ ਆਇਆ ਹੋਵੇ। ਤੂੰ ਕਬੱਡੀ ਮੈਚ ਕਰਾਉਂਦਾ ਹੁੰਦਾ ਉਦੋਂ ਧਰਨਾ ਦਿੱਤਾ ਹੈ, ਅਤੇ ਅੱਜ ਸਰਕਾਰ ਤੇਰੀ ਸੈਂਟਰ 'ਚ ਅਤੇ ਪੁਲਿਸ ਤੇਰੀ, ਕੈਬਨਿਟ ਮੰਤਰੀ ਤੇਰੀ ਘਰ ਵਾਲੀ, ਅਤੇ ਧਰਨੇ ਕਿਹਨੂੰ ਦਿੰਦਾ, ਫੜਦਾ ਤੈਨੂੰ ਕੌਣ ਹੈ? ਇਹਦਾ ਜਵਾਬ ਦੇ ਦਿਓ, ਇਹ ਛੋਟੀਆਂ ਮੋਟੀਆਂ ਗੱਲਾਂ ਨੇ, ਇਹ ਬਹੁਤ ਵੱਡੀਆਂ ਗੱਲਾਂ ਨੇ। ਤਾਂ ਸੇਖਵਾਂ ਸਾਹਿਬ ਨੂੰ ਕੱਢਤਾ ਪਾਰਟੀ 'ਚੋਂ, ਕਿੰਨੇ ਕੁ ਕੱਢੇਗਾ? ਕੱਲ੍ਹ ਝੱਗਾ ਚੱਕਤਾ ਬ੍ਰਹਮਪੁਰਾ ਸਾਹਿਬ ਨੇ, ਔਰ ਟਕਾ ਕੇ ਕੱਢੀ ਤੈਨੂੰ ਗਾਲ, ਸਾਰੀ ਦੁਨੀਆਂ ਨੇ ਸੁਣ, ਡਾਕਟਰ ਡੈਂਗ ਦੇ ਥੱਪੜ ਨਾਲੋਂ ਜ਼ਿਆਦਾ ਜ਼ੋਰ ਦੀ ਵੱਜਿਆ ਉਹ। ਅਤੇ ਜੇ ਦਮ ਹੈ ਦੇ, ਤੂੰ ਖੜ ਕੇ ਕਹਿੰਦਾ ਨਾ ਵਿਧਾਨ ਸਭਾ 'ਚ ਕਿ ਜੇ ਹਿੰਮਤ ਹੈ ਮੈਨੂੰ ਫੜ ਕੇ ਦਾ ਤਾਂ ਦੇ ਜਵਾਬ। ਚੱਲ ਉਹ ਕੀ ਕਹਿੰਦਾ ਕਿ ਤੂੰ ਮਾਂ ਦੇ ਗਰਭ 'ਚ ਨਹੀਂ ਸੀ ਆਇਆ ਜਦੋਂ ਮੈਂ ਜੇਲ੍ਹਾਂ ਕਰਦਾ ਹੁੰਦਾ ਸੀ, ਅਤੇ ਦੇ ਉਹਨੂੰ ਜਵਾਬ ਅਤੇ ਕੱਢ ਉਹਨੂੰ। ਸਰਦਾਰ ਬ੍ਰਹਮਪੁਰੇ ਦਾ ਕੱਦ ਦੇਖ, ਤੂੰ ਬਾਉਣਾ ਹੈ ਬਾਉਣਾ, ਸਰਦਾਰ ਬ੍ਰਹਮਪੁਰੇ ਦੇ ਅੱਗੇ, ਢੀਂਡਸਾ ਸਾਹਿਬ ਦੇ ਅੱਗੇ ਤੂੰ ਬਾਉਣਾ ਹੈ, ਬਾਉਣਾ ਫੇਰ ਬਾਉਣਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਚਾਹੇ ਪਰਬਤ ਦੇ ਸ਼ਿਖਰ ਦੇ ਉੱਤੇ ਖੜ੍ਹਾ ਹੋਵੇ ਅਤੇ ਦੇਵਤਾ ਫੇਰ ਦੇਵਤਾ ਹੈ, ਚਾਹੇ ਖੂਹ ਦੀ ਗਹਿਰਾਈ ਦੇ ਵਿੱਚ ਖੜ੍ਹਾ ਹੋਵੇ। ਕਹਿ, ਧਿਆਨ ਬਣਦਾ, ਪਤਲੀ ਗਲੀ 'ਚੋਂ ਨਿਕਲਣਾ ਚਾਹੁੰਦਾ ਜਾਂ ਫਿਰ ਉਹ ਸੀਟੀ ਮਾਰਦਾ ਜਿਹੜਾ ਜਵਾਕ ਮਾਰਦਾ ਹੁੰਦਾ ਜਦੋਂ ਹਨੇਰੀ ਗਲੀ 'ਚੋਂ ਨਿਕਲਦਾ, ਧੁੜਕੂ ਧੁੜਕੂ ਹੁੰਦੀ ਹੈ, ਹੋਇਆ ਕੀ ਹੈ ਮਿੱਤਰਾ? ਮੈਦਾਨ 'ਚ ਖੜ, ਚੱਲ ਚੱਲੀਏ ਧਰਨਾ ਦੇਣ ਬਰਗਾੜੀ, ਮੈਂ ਤੇਰੇ ਨਾਲ ਬੈਠੂ। ਇਹ ਧਿਆਨ ਵਟਾਉਂਦੇ ਆ, ਜੇ ਇਹਨਾਂ ਨੂੰ ਧਰਨਿਆਂ ਦਾ ਇੰਨਾ ਸ਼ੌਕ ਸੀ ਤਾਂ ਜਦੋਂ ਇਹਨਾਂ ਦੀ ਸਰਕਾਰ ਸੀ, ਮੈਂ ਤੁਹਾਨੂੰ 10-20 ਐਗਜ਼ਾਮਪਲ ਦੇ ਦਿੰਦਾ, 10-20 ਇੰਸਪੈਕਟਰ ਸ਼ਰੇਆਮ ਮਾਰਿਆ, ਆਪਦੀ ਧੀ ਦੀ ਆਬਰੂ ਬਚਾਉਣ ਆਇਆ ਸੀ ਉਹ, ਨਾਰੇ ਕਿੰਨੇ ਲਾਏ, ਉੱਥੇ ਨੇ ਦਿੱਤਾ ਧਰਨਾ, ਟੋਡਾ ਕਾਂਡ ਹੋਇਆ ਉੱਥੇ ਨੇ ਦਿੱਤਾ ਧਰਨਾ, ਸੰਤਾਂ ਦੇ ਉੱਤੇ ਛਬੀਲ ਦੇ ਪਿੱਛੇ ਖੜ੍ਹ ਕੇ ਗੋਲੀਆਂ ਚੱਲੀਆਂ ਉੱਥੇ ਨੇ ਦਿੱਤਾ ਧਰਨਾ, ਨਾਮਧਾਰੀ ਸਮੁਦਾਇ ਦੀ ਬਜ਼ੁਰਗ ਮਾਤਾ ਮਾਰਤੀ ਉੱਥੇ ਨੇ ਦਿੱਤਾ ਧਰਨਾ, ਲੋਕਤੰਤਰ ਕਾਹਦਾ ਸੀ? ਡੰਡਾ ਤੰਤਰ ਸੀ, ਡੰਡਾ ਤੰਤਰ, ਡੰਡਾ ਤੰਤਰ ਕਾਹਦਾ ਸੀ? ਗੁੰਡਾ ਤੰਤਰ, ਭੁੱਲ ਗਿਆ? ਇਹ ਜਵਾਬ ਦੇਵੇ, ਕਿਸੇ ਟਕਸਾਲੀ ਅਕਾਲੀ ਨੂੰ ਅੱਜ, ਕਿਸੇ ਟਕਸਾਲੀ ਅਕਾਲੀ ਨੂੰ ਅਕਾਲੀ ਦਲ ਤੋਂ ਕੋਈ ਪ੍ਰੋਬਲਮ ਨਹੀਂ ਹੈ। ਉਹ ਕਹਿੰਦੇ ਜੀਜਾ ਸਾਲਾ ਕੱਢ, ਅਤੇ ਸਰਦਾਰ ਬਾਦਲ ਮੇਰੀ ਸ਼ਿਕਾਇਤ ਲਾਉਣ ਦਾ ਫੱਟ ਭੱਜਦਾ, ਮੇਰੇ ਤੋਂ ਇੰਨਾ ਡਰਦਾ
ਸਿੱਧੂ ਸਿੱਧੇ ਤੌਰ 'ਤੇ ਇਨਵੋਲਵ। ਹਾਈ ਕੋਰਟ ਨੇ ਟਕਾ ਕੇ ਛੱਡਿਆ। ਮੈਨੂੰ ਤਾਂ ਇਹ ਡਰ ਸੀ ਕਿ ਜਿਹੜਾ ਇੰਡੋਨੇਸ਼ੀਆ ਜਹਾਜ਼ ਗਿਰਿਆ ਕਿਤੇ ਇਹ ਨਾ ਕਹੇ ਜਾ ਕੇ ਪ੍ਰੈਜ਼ੀਡੈਂਟ ਆਫ ਇੰਡੀਆ ਵੀ ਸਿੱਧੂ ਇਨਵੋਲਵ ਹੈ। ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸਰਦਾਰ ਬਾਦਲ ਤੂੰ ਘਰ ਘਰ ਫਿਰਿਆ, ਤੂੰ ਘਰ ਘਰ ਫਿਰਿਆ ਆਪਣੇ ਮੁੰਡੇ ਦੀ ਕੁਰਸੀ ਬਚਾਉਣ ਨੂੰ। ਸਾਈਕਲਾਂ 'ਤੇ ਚੜ੍ਹ ਕੇ ਆਓ, ਸਕੂਟਰਾਂ 'ਤੇ ਚੜ੍ਹ ਕੇ ਆਓ, ਬੱਸਾਂ ਨਹੀਂ ਤਾਂ ਮੈਥੋਂ ਲਓ, ਮੈਂ ਬੁਲਾਉਣਾ। ਅਤੇ ਆਹ ਟਕਸਾਲੀ ਅਕਾਲੀ ਜਿਹੜੇ ਨੀ ਨੇ ਉਹ ਤੈਨੂੰ 3 ਸਾਲ ਦੇ ਕਹਿੰਦੇ ਰਹੇ ਵੀ ਇਹਨੂੰ ਲਾਓ, ਤੈਨੂੰ 4 ਦੀਵਾਰੀ ਦੇ ਵਿੱਚ ਖੜ ਕੇ ਕਹਿੰਦੇ ਰਹੇ, ਕੋਰ ਕਮੇਟੀਆਂ 'ਚ ਕਹਿੰਦੇ ਰਹੇ ਵੀ ਇਹਨੂੰ ਲਾਓ, ਅਤੇ ਉਹਦੇ ਨਾਲ ਤੂੰ ਨਿਕਲਿਆ ਕਰੂੰ। ਹੁਣ ਕਿਉਂ ਨਿਕਲਦਾ ਬਾਹਰ? ਨਿਕਲ ਬਾਹਰ, ਸਾਰੇ ਕਿਤੇ ਬਗਾਵਤ ਆਈ ਪਈ ਹੈ, ਨਿਕਲ ਬਾਹਰ, ਦੇ ਜਵਾਬ। ਮਾਮਲਾ ਖਤਮ ਹੈ। ਜੋ ਮੈਂ ਕਹਿੰਦਾ ਸੀ ਉਹ ਸੱਚ ਹੋ ਰਿਹਾ। ਮੈਂ ਤਾਂ 6 ਮਹੀਨੇ ਪਹਿਲਾਂ ਕਹਿੰਦਾ ਸੀ ਵੀ ਇਹ ਜੀਜਾ ਸਾਲਾ ਪ੍ਰਾਈਵੇਟ ਲਿਮਿਟਡ ਕੰਪਨੀ ਰਹਿ ਜੂ, ਕੱਖ ਨਹੀਂ ਰਹਿਣਾ ਇਹਨਾਂ ਨਾਲ, ਅਤੇ ਲੈ ਐਕਸ਼ਨ। ਇਹ ਦੋਹਰੇ ਮਾਪਦੰਡ ਕਿਉਂ? ਇੱਕ ਕਹਿੰਦਾ ਅਕਾਲੀ ਦਲ ਕਿਸੇ ਦੇ ਪਿਓ ਦਾ, ਦੂਜਾ ਜੋ ਕਹਿੰਦਾ ਮੇਰਾ ਬਜ਼ੁਰਗ ਹੈ। ਮੈਂ ਤਾਂ ਉਹਦੇ ਗੋਡੀ ਹੱਥ ਲਾਉਣਾ, ਉਹ ਕਹਿਣ ਦੇ ਕਾਬਲ ਨਹੀਂ ਹੈ, ਉਹਨੇ ਵੀ ਮਾਈਕ ਨੀਵਾਂ ਕਰਕੇ ਕਿਹਾ। ਹਾਂਜੀ, ਸੋ ਇਹ ਸਵਾਲ ਨੇ ਆਪਦੀ ਸਰਕਾਰ ਵੇਲੇ ਤੁਸੀਂ ਕੀ ਕੀਤਾ, ਆਪਦੀ ਸਰਕਾਰ ਵੇਲੇ ਤੁਸੀਂ ਸੱਤਾ 'ਚ ਚੂਰ ਕੀ ਕਰਦੇ ਸੀ, ਅਤੇ ਅੱਜ ਤੁਸੀਂ ਕੀ ਕਰ ਰਹੇ ਹੋ ਡਰਾਮੇ? ਮੈਂ ਇਹੀ ਲੋਕਾਂ ਦੇ ਧਿਆਨ 'ਚ ਵੀ ਲਿਜਾਉਣਾ ਚਾਹੁੰਦਾ ਸੀ ਤੁਹਾਡੇ ਰਾਹੀਂ। ਮੇਰੇ ਨਾਲ ਤਾਂ ਜਿੱਥੇ ਮਰਜ਼ੀ ਬਹਿ ਲਏ, ਮੈਂ ਤਾਂ 35 ਵਾਰ ਕਹਿ ਚੁੱਕਿਆ ਤੂੰ 5 ਜਿੱਤਿਆ ਅਸੀਂ 6 ਜਿੱਤੇ ਹਾਂ, ਠੀਕ ਹੈ। ਲੋਕਾਂ ਦੀ ਕਚਹਿਰੀ ਦੇ ਵਿੱਚ ਜਦ ਮਰਜ਼ੀ ਆ, ਜਦ ਮਰਜ਼ੀ ਆ, ਲਾਹਨਤਾਂ ਪਾਉਂਦੇ ਆ ਤੇਰੇ 'ਤੇ ਟਕਸਾਲੀ, ਲਾਹਨਤਾਂ ਪਾਉਂਦਾ ਤੇਰਾ ਆਪਦਾ ਅਕਾਲੀ ਦਲ, ਅਤੇ ਤੂੰ ਕਿਹੜੇ ਮੂੰਹ ਨਾਲ ਧਰਨੇ ਦੇਈ ਜਾਂਦਾ? ਕਿਸੇ ਨੇ ਕੋਈ ਸਵਾਲ ਕਰਨਾ ਹੋਵੇ ਦੱਸੋ। ਇੱਕ ਬਾਤ ਆਪ ਬੜੇ ਧਿਆਨ ਸੇ ਰੱਖੀ ਕਿ ਮੈਂ ਕੋਈ ਜੋਸ਼ੀ ਨਹੀਂ ਹੂੰ ਦੋਸਤ ਕਿ ਮੈਂ ਭਵਿਸ਼ਯ ਕਾ ਪ੍ਰੇਡਿਕਟ ਕਰ ਸਕੂੰ, ਸੋ ਆਈ ਕੈਨੋਟ ਕਮੈਂਟ ਔਨ ਵਾਟ ਵਿਲ ਹੈਪਨ ਇਨ ਦਾ ਫਿਊਚਰ। ਬਟ ਇੱਕ ਗੱਲ ਕਲੀਅਰ ਹੈ, ਇਹ ਦਫਨ ਹੋ ਚੁੱਕੇ ਨੇ ਜੀਜਾ ਸਾਲਾ, ਇਹ ਦਫਨ ਹੋ ਚੁੱਕੇ। ਹੁਣ ਕਾਂਗਰਸ ਨਾਲ ਜਿਹਦਾ ਵੀ ਮੁਕਾਬਲਾ ਹੋਊਗਾ ਉਹ ਤੁਹਾਡੇ ਸਾਹਮਣੇ ਆਜੂਗਾ, ਇਹਨਾਂ ਨੂੰ ਕੱਖ ਨਹੀਂ ਲੱਭਣਾ, ਇੰਨਾ ਮੈਂ ਕਹਿ ਸਕਦਾ। ਹੋਰ ਕੋਈ ਸਵਾਲ? ਐਵਰੀਥਿੰਗ ਇਜ਼, ਆਈ ਹੈਵ ਗਿਵਨ ਯੂ ਡੇਟਸ ਬ੍ਰਦਰ, ਯੂ ਨੋ ਦੈਮ, ਆਈ ਹੈਵ ਗਿਵਨ ਯੂ ਡੇਟਸ ਔਨ ਐਵਰੀਥਿੰਗ, ਔਨ ਦੀ ਵਰਕ ਇਨ ਦਾ ਡਿਪਾਰਟਮੈਂਟ, ਆਈ ਹੈਵ ਗਿਵਨ ਯੂ ਟਾਈਮ ਬਾਉਂਡ ਪ੍ਰੋਗਰਾਮਸ, ਐਵਰੀਥਿੰਗ ਬ੍ਰਦਰ, ਐਵਰੀਥਿੰਗ। ਐਸ ਫਾਰ ਐਸ ਟੂਰਿਜ਼ਮ ਇਜ਼ ਕੰਸਰਨਡ, ਯੂ ਸੀ ਦ ਟੂਰਿਜ਼ਮ ਡਿਪਾਰਟਮੈਂਟ ਵਿਲ ਪ੍ਰੋਬਬਲੀ ਹੈਵ 1200 ਕਰੋੜ ਨਾਓ, very shortly. The Honorable CM is aware of all that and we are revamping it completely. Jo aaj tak kade kisi ne dekha nahi hona, main tonu
ਇਸ ਸਾਲ ਦੇ ਐਂਡ ਤੋਂ ਪਹਿਲਾਂ ਪਹਿਲਾਂ ਕਰਕੇ ਦਿਖਾ ਦੂੰ ਗੱਲ ਮੁੱਕੀ। ਉਹ ਇਹ ਅੱਜ ਜਿਹੜਾ ਹੈਗਾ ਨਹੀਂ, ਅਸੀਂ 100-200 ਅਸੀਂ 300 ਕਰੋੜ ਦੇ ਤਾਂ ਕੰਮ ਕਰਾ ਰਹੇ ਹਾਂ। 100 ਕਰੋੜ ਤਾਂ ਉੱਥੋਂ ਆ ਗਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਅਨਾਊਂਸ ਕੀਤਾ ਸੀਗਾ, ਬਾਕੀ 200 ਕਰੋੜ ਰੁਪਏ ਸਾਡੇ ਕੋਲ ਸੀਗੇ, ਅਸੀਂ ਲਾ ਰਹੇ ਹਾਂ 300 ਦੇ ਚੱਲ ਰਹੇ ਹੈ, ਹੋਰ ਪੈਸੇ ਇਹਦੇ 'ਤੇ ਲੱਗਣਗੇ ਔਰ ਮੈਂ ਉਹ ਅਨਾਊਂਸ ਕਰ ਚੁੱਕਾ। ਆਈ ਡੋਂਟ ਥਿੰਕ ਵੀ ਸ਼ੁੱਡ ਮਿਕਸ ਦਿਸ ਓਵਰ ਹੇਅਰ। ਯਾਰ ਇਹ ਗੱਲ ਦਾ ਜਵਾਬ ਤਾਂ ਸੀ ਐਮ ਸਾਹਿਬ ਦੇ ਸਕਦੇ ਨਾ, ਉਹ ਹੈਨ ਇੱਥੇ ਜਾਂ ਨਹੀਂ ਹੈਨ, ਕਿੱਥੇ ਨੇ, ਮੈਂ ਮਤਲਬ ਫੈਕਟਸ ਨੂੰ ਜਾਂਚੇ ਬਿਨਾਂ ਮੈਂ ਐਵੇਂ। ਸੀ ਐਮ ਸਾਹਿਬ ਦੀ ਸਟੇਟਮੈਂਟ ਜ਼ਰੂਰ ਆਈ ਸੀ ਜਿਹੜਾ ਇਹਨਾਂ ਧਰਨਾ ਦਿੱਤਾ ਵੀ ਭਾਈ ਅਸੀਂ ਵਿਦਡਰਾਅ ਕਰਦੇ ਹਾਂ ਸਾਰਾ ਕੁਝ, ਇੱਕ ਐਕਸਪਰਟ ਕਮੇਟੀ ਬਣ ਗਈ ਸੀ, ਉਹ ਮੈਂ ਪੜ੍ਹੀ ਸੀ। ਬਾਕੀ ਸੀ ਐਮ ਸਾਹਿਬ ਇਹਨਾਂ ਨੂੰ ਜਵਾਬ ਦੇਣ ਲਈ ਪੂਰੇ ਕਾਬਲ ਨੇ, ਕੋਈ ਮੈਨੂੰ ਕੋਈ ਉਹਨਾਂ ਨੂੰ ਮੇਰੀ ਆੜ 'ਚ ਜਵਾਬ ਦੇਣ ਦੀ ਲੋੜ ਨਹੀਂ, ਉਹ ਠੋਕਣਗੇ ਇਹਨਾਂ ਨੂੰ ਆ ਕੇ, ਡੋਂਟ ਵਰੀ। ਮੁਸ਼ਕਿਲ ਕੋਈ ਅਜਿਹੀ ਨਹੀਂ ਜਿਸ ਦਾ ਕੋਈ ਹੱਲ ਨਾ ਹੋਵੇ। ਵਰਲਡ ਫੇਮਸ ਲੇਡੀ ਐਸਟ੍ਰੋਲੋਜਰ ਹੇਮਲਤਾ ਸ਼ਰਮਾ, ਮੇਰੇ ਕੀਤੇ ਹੋਏ ਕੰਮ ਨੂੰ ਕੋਈ ਕੱਟ ਨਹੀਂ ਸਕਦਾ, 3 ਘੰਟੇ ਵਿੱਚ ਗਰੰਟੀ ਨਾਲ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਤੁਸੀਂ ਘਰ ਬੈਠੇ ਹੀ। ਮੁਸ਼ਕਿਲਾਂ ਤੋਂ ਜ਼ਿੰਦਗੀ ਦਾ ਕੋਈ ਅਰਥ ਹੀ ਨਹੀਂ। ਪਰੇਸ਼ਾਨੀ, ਮਨਚਾਹ ਪਿਆਰ, ਪਤੀ ਪਤਨੀ ਵਿੱਚ ਅਣਬਣ, ਔਲਾਦ ਦਾ ਸੁੱਖ, ਸੰਤਾਨ ਪ੍ਰਾਪਤੀ, ਵੀਜ਼ਾ ਵਿੱਚ ਦੇਰੀ, ਕੀਤਾ ਕਿਰਾਇਆ, ਕਰਜ਼ਾ ਮੁਕਤੀ, ਗੁਪਤ ਖਜ਼ਾਨਾ, ਪੀ ਆਰ, ਬੁਰੀ ਸੰਗਤ ਜਾਂ ਫਿਰ ਨਸ਼ਾ ਛੁਡਾਉਣਾ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਸੱਚਾਈ ਜਾਣੋ, ਵਸ਼ੀਕਰਨ ਦੁਆਰਾ ਕਿਸੇ ਨੂੰ ਵੀ ਵੱਸ ਵਿੱਚ ਕਰੋ, ਹਰ ਜਗ੍ਹਾ ਤੋਂ ਨਿਰਾਸ਼ ਅਤੇ ਧੋਖਾ ਖਾ ਚੁੱਕੇ ਭੈਣ ਭਰਾ ਇੱਕ ਵਾਰ ਸੰਪਰਕ ਜ਼ਰੂਰ ਕਰੋ। 98864-1596, 9888-64-1596।